हाजरा जी, एक बार फिर सारी कहानी का दर्शकों को पता ही होगा कि राजनाथ सिंह ने एक उन्होंने पोस्टा कड़िया ने उस 17.5 साल तो 21 साल तक उम्र होनी चाहिए है नौजवानों की। तो उस तो बाद 4 साल उन्होंने रखा जाएगा। पहले साल तनखा 30,000 होएगी, तो जो लास्ट चौथे साल होएगी 40,000 महीने की। वो रख के 4 साल बाद 25% तो वह गाह कि नौकरी नौकरी दे देंगे, तो बाकी 75% कह जाओ घरों। यदा रौला पूरी दुनिया के दुनिया भी खैर कह लो दंगे दुंगे जोड़े वह भारत के बड़े व्डे पद्धर से फैले ने। अग्निपथ ना रख्या, अग्निवीर ना रख्या उन्होंने फौजियों का, तो उन्होंने अग लाई हुई है थां थां। यह गल करनी, पर मैं उस पहले एक अपडेट कर दूँ। कल असं गल करते वॉल्वो बसा की, तो काफ़ी कन्फ्यूजन ये भी 3 किलोमीटर पिछे रुकनगियाँ वह फायदा। ये मैं हुणे हुणे किसी वीडियो देख रहा फेसबुक पर पाई किसी ने कि वह कहें भी भाई 3 किलोमीटर जोड़े कहते पिछे रुकने। आ वीडियो देख लो, वीडियो दे PRTC बस बिल्कुल गेट के मूहे खड़ी आ एयरपोर्ट के उपर। तो हाँ, हूँ मेरे गल समझ आई, कल नहीं आई सी कि लौंदी सवारियाँ वह एयरपोर्ट के उपर ही है। कोई भी बस है, चाहे असी पहला प्राइवेट बसा जाते, चाहे हरियाणा रोडवेज बस जाते, लौंदी बस एयरपोर्ट के उपर ही है डिपार्चर से। पर जो तुम वापस आना है उतों इधरों जाने के इंडिया जाना दिल्ली जाना, वो जरूर बस का स्टॉप जो 3 किलोमीटर हो सकता संतूर होटल, क्योंकि उत्थे खड़ के बस ने वेट करनी होंगी है। हाँ, कहानी हुण समझ आई है भी जो असी इधरों जाना तो सानू पहला शटल लैके उत्थे जाना पेगा संतूर होटल, उदू बाद बस बैठ के आप अपने जिते जिते जाना। पर लौंदी सवारियां जी बस है वो एयरपोर्ट के उपर ही है। दविंदर होठी अपने थोड़ी देर वास्ते वाहवा दिन बाद टिके आए हैं, इन्हों की गलबात सुन लेने, उस तो बाद कल सिलसिला शुरू करांगे जी। दविंदर जी, सत श्री अकाल जी, की हाल है? हैलो दविंदर जी, सत श्री अकाल भाजी। थानू तो जस पंजाबी देख रहा सारे दर्शकों को मेरे वालों सत श्री अकाल। ठीक है, अब वाहवा दिन बाद टिके आए हो? नहीं, आप पिछले हफ्ते की हाँ एक अद्धा हफ्ता पहला किया जी, हाँ मैनू चेता भुल गया। चलो तो कि खबरसार हैगी है, काफ़ी गहमा गहमी चल रही है। किरण बेदी साहब काफ़ी कर रहे हैं, उधरों राजनाथ ने हूँ अज पंगा फड़ा करता है, उधरों मान साहब पूरे डटे हुए ने कि कहें भी मैं तो ऐम ही कर दूँ तो ऐ भी कर दूँ, तो उधरों विरोधी पार्टी वाले कहें लै कर की लेंगा तू, अं नासा इन्हें धुआं कड़ देंगे तेरे, ये सारा कुछ चली जाएगा। उधरों मोदी साहब ने नवा पंगा छेड़ लिया कोई? आहो आह, राजनाथ ने वो किया ना, गृह मंत्री है वह, तो उन्हें फौज के भर्ती करनी है जी। जी मोढ़े तो रख के चलानी होंगी किसी के, बिल्कुल जी। देखो हर चीज के थोड़े फायदे भी होंगे नुकसान भी होंगे है ना जी। जे आप मोटी मोटी गल करिए जी उन्होंने भर्ती की है, देखो ज्यादा तो जिदा वे हम खिलाफ मुजहरे हो रहे हैं भी नुकसान ही है ना, जिदा पुलिस दी गड्डियां फूकतियां बड़ी जगह बहुत जगह। ये मैनू चेता आ गया दविंदर, ये जो मेरे ख्याल कि कदों की गल 1996 की कदों की, जो VP सिंह प्रधानमंत्री से, जो मंडल कमीशन 90-99 की गल है जी। ना ना जा बाद दी है, 90-99 की गल है भाई। उदों ये माहौल आप अखी देखा होया, और जो पता कर रहे थे अद्धों वध बंदे होंदे जिन्हों पता ही नहीं भी कहदे वास्ते मुजहरा कर रहे हैं जी। जी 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 मैं तुम तो दसदा ताही तुम मैं 90-99 की गल कहना, मैं उदो कॉलेज सी तो सानू आप नहीं पता है, सानू देश का छुट्टी होनी है सरकारी काबा कॉलेज दे मुंडे DAV कॉलेज जलंधर ना, ते बाहर आवार आपा जाके उत्थे खड़ जाओ सानू आप नहीं पता। बिल्कुल मतलब कि यह सही गल है कि बहुत बारी पता नहीं होंदा, क्योंकि जिहड़े भर्ती कई ने करनी है, कई ने तो भर्ती होना, कई ने नहीं। बाकी यह है भी ये तुहाडे कोल ऑप्शन आ, तुसीं जे तुहानू नहीं पसंद ना होवो है ना, सीधी गल है। दूजी चीज ये है कई बेचारे जिन्होंने बिल्कुल कभी नौकरी मिली नहीं है, जे मतलब पॉजिटिव साइड देखनी है उन्होंने बंद मौका मिल जाऊ, 4 साल जो तुम 30-30 हज़ार दे रहे हैं घट कटा के तुम 20-21 हज़ार डॉलर रुपया तुम मिलेगा, तो प्लस बाद 11 लाख रुपया देना है ना, जिन्होंने चिरा तो तैयारी कर रहे हैं और भर्ती की वेटिंग कर रहे चार साल बाद बच्चे फ्री हो जाएंगे, जंग होने हथियार की उन्होंने कोल ट्रेनिंग होगी, तो की करेंगे बेरोजगार हो गए लुट्टा खोह नहीं करेंगे तो की करेंगे
ਉਹਨਾਂ ਕੋਲ ਦੇਖੋ ਉਹਨਾਂ ਨੂੰ ਟ੍ਰੇਨਿੰਗ ਪੂਰੀ ਹੋ ਜਾਏਗੀ ਹਥਿਆਰਾਂ ਦੀ, ਇਹ 'ਚ ਕੋਈ ਸ਼ੱਕ ਨਹੀਂ। ਜੀ ਜੀ ਹਥਿਆਰਾਂ ਦੀ ਟ੍ਰੇਨਿੰਗ ਹੋ ਜਾਣੀ ਆ। ਬਾਕੀ ਦੂਜੇ ਪਾਸੇ ਇੱਕ ਪੋਜ਼ਿਟਿਵ ਸਾਈਡ ਦੀ ਇਹ ਵੀ ਆ ਕਿ ਹੌਲੀ ਹੌਲੀ ਤੁਹਾਡਾ ਪੂਰੇ ਦਾ ਪੂਰਾ ਦੇਸ਼ ਹੀ ਜਿੱਦਾਂ ਉਹ ਇੱਕ ਆਰਮੀ ਬਣ ਰਿਹਾ, ਮਿਲਟਰੀ ਜੇ ਲੋੜ ਪੈਂਦੀ ਆ ਤੇ ਤੁਸੀਂ ਉਦੋਂ ਕਾਲ ਕਰਕੇ, ਜਿੱਦਾਂ ਹੁਣ ਕਈਆਂ ਦੇ ਕਈ ਦੇਸ਼ ਇਹੋ ਜਿਹਾ ਆ ਜਿੱਥੇ ਤੁਹਾਨੂੰ 18 ਸਾਲ ਹੋਣ ਦੀ ਦੇਰ ਹੈ, ਤੁਹਾਨੂੰ ਮਸਟ ਜਿਹੜਾ ਉਹਦੇ ਵਿੱਚ ਇੱਕ ਕੁਛ ਫਾਲ ਜਿਹੜਾ ਤੁਹਾਨੂੰ ਮਿਲਟਰੀ ਦੇ ਵਿੱਚ ਜਾਣਾ ਪੈਂਦਾ ਹੈ। ਕਈ ਦੇਸ਼ ਹੈਗੇ ਆ ਆਪਣੇ ਧਰਤੀ ਤੇ, ਠੀਕ ਹੈ, ਜਦੋਂ ਤੁਸੀਂ 18 ਸਾਲ ਦੇ ਹੁੰਦੇ ਆ ਤੁਹਾਨੂੰ ਕੁਛ ਫਾਲ ਤੱਕ ਮਿਲਟਰੀ ਜਾਣਾ ਪੈਂਦਾ, ਨਹੀਂ ਤੇ ਤੁਹਾਨੂੰ ਜਿਹੜੇ ਉਹ ਸਰਕਾਰੀ ਬੈਨੀਫਿਟ ਨਹੀਂ ਮਿਲਦੇ। ਕਈਆਂ ਮੁਲਕਾਂ ਵਿੱਚ ਤੁਹਾਨੂੰ ਪਾਸਪੋਰਟ ਵੀ ਨਹੀਂ ਮਿਲਦਾ ਬਾਹਰ ਜਾਣ ਨੂੰ। ਤੋ ਇਹ ਜੇ ਇਧਰਲੇ ਪਾਸੇ ਤੋਂ ਚੀਜ਼ਾਂ ਦੇਖੀਆਂ ਜਾਣ ਤੇ ਫਿਰ ਉਹ ਹੈਗਾ ਆ ਵੀ ਇੱਕ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਦਾ ਪੂਰਾ ਦੇਸ਼ ਹੀ ਜਿਹੜਾ ਆ ਹੋਰ 5-7 ਦਾ ਪਾਲਾਂ ਨੂੰ ਬਹੁਤ ਵੱਡੀ ਇੱਕ ਫੌਜ ਤਿਆਰ ਹੋ ਜੂਗੀ, ਜਿਹੜੇ ਫੌਜ ਦੇ ਬੈਚਿਆ ਤੇ ਜਿਹੜੇ ਬਾਹਰ ਆ ਜਦੋਂ ਮਰਜ਼ੀ ਉਹਨਾਂ ਨੂੰ ਕਾਲ ਕੀਤੀ ਜਾ ਸਕਦੀ ਆ, ਪੈਸੇ ਦਿੱਤੇ ਜਾ ਸਕਦੇ ਆ ਨਾ, ਜਾਂ ਜਿਹੜੇ ਸ਼ੌਂਕ ਨਾਲ ਲੜਨਾ ਹੋਣ ਤੇ ਲੜ ਸਕਦੇ ਆ। ਬਾਕੀ ਜਿਹੜੀਆਂ ਸਰਕਾਰਾਂ ਦੀਆਂ ਹੁੰਦੀਆਂ ਆ ਪਿੱਛੇ ਗੁਪਤ, ਜਿੱਦਾਂ ਹੁਣ ਆਪਾਂ ਰੂਸ ਦੀ ਲੜਾਈ ਦੇਖਦੇ ਹਟੇ ਆ, ਉਹ ਜਿੰਨੇ ਮੁੰਡੇ ਮੋਹਰੇ ਆਪਾਂ ਮਰਦੇ ਦੇਖੇ ਆ ਜਾਂ ਫੌਜ ਚ ਉਹਨਾਂ ਦੇ ਯੂਕਰੇਨ ਵਾਲਿਆਂ ਨੇ ਫੜੇ ਆ, ਉਹ ਬੜੇ ਜੰਗ ਜੰਗ ਦੇ ਮੁੰਡੇ ਆ ਸਾਰੇ, ਹੈ ਨਾ, 18 ਸਾਲ 20 ਸਾਲ ਹਲਕੇ ਹਲਕੇ ਜਿਹੇ। ਤੋ ਆਪਾਂ ਦੇਖਿਆ ਸਾਰਿਆਂ ਨੇ ਵੀਡੀਓ ਦੇਖੀਆਂ ਤੇ ਘੁੰਮਦੀਆਂ ਹਜੇ ਵੀ ਯੂਟਿਊਬ ਤੇ ਬਹੁਤ ਘੁੰਮਦੀਆਂ। ਉਹ ਚੱਕਰ ਇਹ ਆ ਵੀ ਹੋ ਸਕਦਾ ਵੀ ਕੁਛ ਏਦਾਂ ਦਾ ਨਾ ਜਿਹਦਾ ਹੋਵੇ ਸਰਕਾਰਾਂ ਨੂੰ ਵੀ ਆਉਣ ਵਾਲੇ ਸਮੇਂ ਚ ਕੁਛ ਹੈ ਲੜਾਈ ਇਹੋ ਜਿਹੀ ਤੇ ਜਿੱਥੇ ਤੁਹਾਨੂੰ ਉਹ ਚਾਹੀਦੀ ਆ ਨਵੇਂ ਮੋੜ ਤੇ ਭੇਜੋ। ਜੀ ਜੀ ਬਾਕੀ ਆ ਕਿ ਸ਼ੱਕ ਵੀ ਕੀਤੀ ਜਾ ਸਕਦੀ, ਕਿਉਂਕਿ ਸ਼ੱਕ ਹਮੇਸ਼ਾ ਕਰਨੀ ਚਾਹੀਦੀ ਆ, ਅੱਖਾਂ ਵਿੱਚ ਕਿਹੜੀ ਸ਼ੱਕ ਹਮੇਸ਼ਾ ਹੀ ਕਰਨੀ ਚਾਹੀਦੀ, ਚਾਹੇ ਉਹ ਪ੍ਰਧਾਨ ਮੰਤਰੀ ਆ ਚਾਹੇ ਰਾਸ਼ਟਰਪਤੀ ਆ ਚਾਹੇ ਤੁਸੀਂ ਕੋਈ ਕੋਈ ਵੱਡਾ ਅਫਸਰ ਫੈਸਲਾ ਲੈਂਦਾ, ਸ਼ੱਕ ਹਮੇਸ਼ਾ ਕਰਨੀ ਚਾਹੀਦੀ। ਮੈਨੂੰ ਇਹ ਵੀ ਸ਼ੱਕ ਹੋ ਰਹੀ ਹੈ ਕਿਉਂਕਿ ਜਿਹੜਾ ਦੇਸ਼ ਹੈ ਇੰਡੀਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਭ ਤੋਂ ਜਵਾਨ ਦੇਸ਼ ਹੈ, ਆਉਣ ਵਾਲੇ ਕੁਛ ਸਮੇਂ 'ਚ ਸਭ ਤੋਂ ਵੱਧ ਜਿਹੜੀ ਯੰਗ ਜਨਰੇਸ਼ਨ ਉੱਥੇ ਹੈ, ਚੀਨ ਜਿਹੜਾ ਬਹੁਤ ਬੁੱਢਾ ਹੋ ਰਿਹਾ ਬਹੁਤ ਛੇਤੀ, ਯੂਰਪ ਜੇ ਸਾਰੇ ਤੋਂ ਦੇਖਿਆ ਜਿਹੜਾ ਇੰਡੀਆ ਆ ਉਹਦੀ ਜਿਹੜੀ ਆ 60-70% ਜਿਹੜੀ ਆਬਾਦੀ ਉਹ ਯੰਗ ਹੈ, ਤੇ ਉਹ ਜਿਹੜਾ ਆਉਣ ਵਾਲੇ ਸਮੇਂ ਦਾ ਸਭ ਤੋਂ ਜੰਗ ਦੇਸ਼ ਹੈ। ਤੇ ਹੋ ਸਕਦਾ ਸ਼ੱਕ ਇਹ ਕਹਿੰਦਾ ਕਿ ਹੋ ਸਕਦਾ ਕਿ ਫਿਰ ਬਾਹਰਲੀ ਪਾਲਿਸੀ ਦੇ ਤਹਿਤ ਜੰਗ ਮੁੰਡਿਆਂ ਨੂੰ ਭਰਤੀ ਕਰਕੇ ਤੇ ਬਾਹਰਲੀਆਂ ਲੜਾਈਆਂ 'ਚ ਭੇਜਿਆ ਜਾ ਕੇ ਮਰਵਾਇਆ ਜਾਵੇ, ਹਨਾ, ਤੇ ਮਨ ਸ਼ੱਕ ਹੈ ਇਹਦੇ ਵਿੱਚ, ਕੋਈ ਇਹ ਨਹੀਂ ਪੇਜ ਵੀ ਮੋਹਰ ਲਾਤੀ ਆ, ਇੱਕ ਆਪਣੇ ਦਿਮਾਗ ਦੀ ਉਪਜਿਆ ਵੀ ਇੱਦਾਂ ਵੀ ਹੋ ਸਕਦਾ, ਬਿਲਕੁਲ ਕੋਈ ਸ਼ੱਕ ਤਾਂ ਕਰਦੇ ਰਹਿਣਾ ਚਾਹੀਦਾ। ਬਾਕੀ ਇਹ ਆ ਫਾਇਦੇ ਵੀ ਵਿੱਚ ਹੈਗੇ ਆ, ਇਸ ਚੀਜ਼ ਦੇ ਨੁਕਸਾਨ ਵੀ ਆ, ਰੌਲਾ ਰੱਪਾ ਬਹੁਤ ਪਿਆ ਆ, ਰੌਲਾ ਰੱਪਾ ਕਾਫੀ ਆ, ਔਰ ਉਸ ਰੌਲੇ ਰੱਪੇ ਦੇ ਵਿੱਚ ਨੁਕਸਾਨ ਜਿਹੜਾ ਹੁੰਦਾ ਉਹ ਮੋਸਟਲੀ ਆਮ ਲੋਕਾਂ ਦਾ ਹੁੰਦਾ, ਆਮ ਲੋਕਾਂ ਦਾ ਹੁੰਦਾ। ਇੱਕ ਇਹ ਜਿਹੜੀ ਸਰਕਾਰ ਹੈ ਨਾ, ਇੱਕ ਇਹਦੀਆਂ ਇਹ ਚੀਜ਼ਾਂ ਬੜੀਆਂ ਜਿਹੜੀਆਂ ਨਹੀਂ ਚੰਗੀਆਂ ਲੱਗੀਆਂ ਕਿ ਕੋਈ ਵੀ ਫੈਸਲਾ ਕਰਕੇ ਘੜਚ ਕਰਕੇ ਲੋਕਾਂ ਦੇ ਸਿਰ ਤੇ ਰਾਤੋ ਰਾਤ ਮਰ ਦਿੰਦੇ ਆ, ਚਾਹੇ ਨੋਟ ਲੋਕਾਂ ਨੂੰ ਐਜੂਕੇਟਡ, ਪਹਿਲਾਂ ਲੋਕਾਂ ਨੂੰ ਐਜੂਕੇਟਡ ਕੀਤਾ ਜਾਵੇ, ਪਬਲਿਕ ਹੈ ਨਾ ਕਮੈਂਟਸ ਲੈ ਜਾਣ ਕੋਈ ਵੀ ਲਾ ਬਣਾਉਣ ਤੋਂ ਪਹਿਲਾਂ, ਜਿੱਦਾਂ ਇੱਥੇ ਪਬਲਿਕ ਕਮੈਂਟਸ ਲਾ ਲੈਂਦੇ ਆ, ਤੇ ਉਹ ਲੋਕਾਂ ਨੂੰ ਐਜੂਕੇਟ ਕੀਤਾ ਜਾਵੇ, ਦੱਸਿਆ ਜਾਵੇ ਉਹਦੇ ਫਾਇਦੇ ਕੀ ਨੁਕਸਾਨ ਕੀ ਆ, ਫਿਰ ਉਹਨੂੰ ਜਿਹੜਾ ਬਹਿਸ ਬੁਝਿਆ ਕਰਕੇ ਬਾਅਦ ਵਿੱਚ ਉਹਨੂੰ ਕੀਤਾ ਜਾਵੇ। ਇਹਨਾਂ ਨੇ ਜਿਹੜੇ ਸਰਕਾਰ ਦੀ ਇਹਨਾਂ ਨੇ ਜਿਹੜੇ ਪੰਜ ਫੈਸਲੇ ਕੀਤੇ ਨੇ ਉਹ ਇੱਦਾਂ ਹੀ ਕੀਤੇ, ਤੱਤ ਭੜੱਤੇ ਸਿੱਧੇ ਥੋਪੇ ਹੀ ਆ, ਨੋਟਬੰਦੀ ਦੀ ਗੱਲ ਕਰ ਲਓ ਚਾਹੇ GST ਦੀ ਗੱਲ ਕਰ ਲਓ ਚਾਹੇ ਹੋਰ ਗੱਲ ਕਰ ਲਓ, ਜਿਹੜਾ ਕਿਸਾਨੀ ਬਿੱਲ ਸੀਗੇ ਉਹ ਕਿੰਨੀ ਵੱਡੀ ਗਲਤੀ ਸੀ, ਤੇ ਜਿਹੜੇ ਚੁੱਪ ਚਪੀਤੇ ਠੋਕ ਦਿੱਤੇ ਬਾਅਦ ਚ ਉਹਨੂੰ ਆਪ ਨੂੰ ਵੀ ਪਤਾ ਲੱਗ ਗਿਆ ਕਿ ਉਹ ਬਹੁਤ ਵੱਡੀ ਗਲਤੀ ਸੀ, ਹੈ ਨਾ। ਤੋਂ ਇਹ ਇੱਕ ਜ਼ਰੂਰ ਇਹਨਾਂ ਦਾ ਨੈਗੇਟਿਵ ਹੈਗਾ, ਇਹਨਾਂ ਦੇ ਆਉਂਦੀ ਇਹ ਚੀਜ਼ ਕਿ ਚੱਕ ਕੇ ਫਟਾਫਟ ਲੋਕਾਂ ਨੂੰ ਐਜੂਕੇਟ ਕਰਨ ਦੀ ਬਜਾਏ ਸਾਰੀਆਂ ਚੀਜ਼ਾਂ ਲੋਕਾਂ ਨੂੰ ਦੱਸਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਆਪਣੇ ਕੋਲ ਕਿੰਨੀ ਵੱਡੀ ਫੌਜ ਹੈ, ਜੇ ਲੋੜ ਪੈਂਦੀ ਫਿਰ, ਬਾਕੀ ਸਾਰਿਆਂ ਕੋਲ ਆਪਸ਼ਨ ਹੈ, ਕਿਸੇ ਨੂੰ ਫੋਰਸ ਨਹੀਂ ਕੀਤਾ ਜਾ ਰਿਹਾ ਵੀ ਤੁਸੀਂ ਆਵੋ ਵਿੱਚ, ਹੈ ਨਾ। ਤੇ ਜਿਹੜੇ ਬਿਲਕੁਲ ਹੀ ਜਿਹੜੇ ਦੱਬੇ ਕੁ ਜਿਹੜੇ ਗਰੀਬੀ ਦੇ ਵਿਚਾਰੇ ਮਾਰੇ ਲੋਕ ਹੈ ਕਈ, ਉਹ ਜਾ ਸਕਦੇ, ਉਹਨਾਂ ਨੂੰ ਮੌਕਾ ਮਿਲ ਸਕਦਾ, ਉਹਨਾਂ ਦਾ ਕੁਛ ਨਾ ਕੁਛ ਬਣ ਸਕਦਾ, ਜੇ ਉਹਨਾਂ ਨੂੰ ਕੁਛ ਚਿਰ ਨੌਕਰੀ ਮਿਲ ਰਹੀ ਆ, ਬਾਅਦ ਚ 10-11 ਲੱਖ ਰੁਪਇਆ ਕੈਸ਼ ਦੇ ਰਹੇ ਆਉਣ ਲੱਗਿਆ ਨੂੰ, ਜੇ ਸਾਰੀਆਂ ਚੀਜ਼ਾਂ ਸਰਕਾਰ ਕਰਦੀ ਤਾਂ ਉਹ ਆਪਣਾ ਉਹਦੇ ਨਾਲ ਕੋਈ ਨਾ ਕੋਈ ਆਪਣਾ ਕੰਮ ਚਲਾ ਸਕਦੇ, ਛੋਟਾ ਮੋਟਾ ਕੋਈ ਕਾਰੋਬਾਰ ਕੋਈ ਹੋਰ ਸ਼ੁਰੂ ਕਰ ਸਕਦਾ, ਹੈ ਨਾ। ਸੋ ਇਹ ਵੀ ਆ, ਫਾਇਦੇ ਵੀ ਆ, ਨੁਕਸਾਨ ਵੀ ਆ, ਤੇ ਬਾਕੀ ਹਾਲ ਦੀ ਘੜੀ ਕਰਾਉਣਾ ਪਾਇਆ, ਬਾਅਦ ਚ ਨਿਕਲ ਕੇ ਕੀ ਸਾਹਮਣੇ ਆਉਂਦਾ। ਕਵਿਤਾ ਵਾਲੇ ਪਾਸੇ ਚੱਲੀਏ ਆਪਾਂ, ਕਵਿਤਾ ਤੇ ਭਾਜੀ ਜਿਹੜਾ ਉਹ ਦੂਜਾ 12 ਵਜੇ ਆ ਜਿਹੜਾ ਰੌਲਾ ਰੱਪਾ ਪਿਆ ਆ ਉਹਦੇ ਨਾਲ ਸੰਬੰਧਿਤ ਹੈ। ਅੱਛਾ, ਜਿਹੜਾ ਮਰਜ਼ੀ ਉੱਠ ਕੇ ਦੇਖੋ ਜਿਹੜੇ ਮੋਸਟਲੀ ਐਜੂਕੇਟਡ ਲੋਕ ਆ ਉਹਨਾਂ ਨੂੰ ਪਤਾ 12 ਵਜੇ ਦੀ ਹਿਸਟਰੀ ਕੀ ਆ, ਚਾਹੇ ਉਹ ਹਿੰਦੂ ਆ ਉੱਥੇ ਪੰਜਾਬ ਤੱਕ ਆਉਂਦਿਆਂ ਨੂੰ ਬਹੁਤ ਟਾਈਮ ਲੱਗ ਜਾਂਦਾ ਸੀ, ਕਈ ਵਾਰੀ ਪਿੱਛੋਂ ਕਿਡਨੈਪ ਕਰਕੇ ਲਿਆਉਂਦੇ ਸੀ ਲੇਡੀ, ਠੀਕ ਹੈ, ਤੇ ਕਈ ਵਾਰੀ ਉਹਨਾਂ ਨੂੰ ਉਸੇ ਵੇਲੇ ਉਹਨਾਂ ਦੇ ਨਾਲ ਨਿਕਾਹ ਕਰ ਲੈਂਦੇ ਸੀ ਜਾਂ ਕਿੱਦਾਂ ਸੀ, ਹੈ ਨਾ। ਉਹ ਬਾਅਦ ਵਿੱਚ ਫਿਰ ਜਿਹੜਾ ਉਹ DNA ਕਿਤੇ ਨਾ ਕਿਤੇ ਉਹਨਾਂ ਦਾ ਤੁਰਿਆ ਫਿਰਦਾ, ਉਹ ਤੇ ਇਹੋ ਜਿਹੀਆਂ ਗੱਲਾਂ ਅੱਜ ਵੀ ਬਾਰ ਬਾਰ ਕਰ ਰਿਹਾ, ਕਿਉਂਕਿ ਉਹਨਾਂ ਦੇ ਦਿਲ ਚ 12 ਵਜੇ ਦਾ ਤੈਕਾ ਬੈਠਾ ਪਿਆ, ਜਿਹੜੇ ਉਹਨਾਂ ਦੇ ਗਾਹ ਨਿਆਣੇ ਆ ਉਹ ਚਾਹੇ ਪੜ੍ਹੇ ਲਿਖੇ ਹੋਣ ਚਾਹੇ ਜੋ ਮਰਜ਼ੀ ਆ,
ਉਹ ਜਿਹੜਾ ਡੀਐਨਏ ਤੁਰਿਆ ਆਉਂਦਾ ਉਹਨਾਂ ਨੇ ਇਹ ਚੀਜ਼ਾਂ ਕਰਨੀਆਂ ਗਾਂ ਵੀ ਕਰਨਗੇ। ਮੋਸਟਲੀ ਜਿਹੜੇ ਆਮ ਹਿੰਦੂ ਆ ਉਹ ਇਹੋ ਜਿਹੀ ਗੱਲ ਨਹੀਂ ਕਰਦੇ ਕੋਈ ਵੀ, ਤੇ ਫਿਰ ਤੇ ਉਹਨਾਂ ਨੂੰ ਪਤਾ ਆ, ਖਾਸ ਕਰਕੇ ਆ ਬੀਜੇਪੀ ਸਰਕਾਰ ਤਾਂ ਬਿਲਕੁਲ ਐਜੂਕੇਟ ਕਰ ਰਹੀ ਹੈ ਇਸ ਚੀਜ਼ ਬਾਰੇ। ਨਹੀਂ ਆਪਾਂ ਗੱਲ ਕਰਦੇ ਵੀ ਜਦੋਂ ਜ਼ਾਲਮ ਆਉਂਦਾ ਦੇਖ ਕੇ ਲੋਕੀ ਡਰ ਕੇ ਭੱਜਦੇ ਸੀ, ਜਦੋਂ ਜ਼ਾਲਮ ਆਉਂਦਾ ਵੇਖ ਕੇ ਲੋਕੀ ਡਰ ਕੇ ਭੱਜਦੇ ਸੀ ਉਸ ਟਾਈਮ ਤੇ ਸਰਦਾਰਾਂ ਦੇ 12 ਵੱਜਦੇ ਸੀ। ਜਦੋਂ ਅਸੀਂ ਚੜ ਕੇ ਧੜ ਵੀ ਆਉਂਦਾ ਦੋਨੀ ਹੱਥੀ ਲੁੱਟ ਮਚਾਉਂਦਾ, ਹੱਥ ਧੀ ਭੈਣ ਨੂੰ ਪਾਉਂਦਾ ਲਿਜਾ ਕੇ ਗਜਨੀ ਵਿੱਚ ਨਚਾਉਂਦਾ ਜਿੱਥੇ ਬੋਲੀ ਲਾਉਂਦਾ ਸੀ। ਜਦੋਂ ਅਸੀਂ ਚੜ ਕੇ ਧੜ ਵੀ ਆਉਂਦਾ ਦੋਨੀ ਹੱਥੀ ਲੁੱਟ ਮਚਾਉਂਦਾ, ਹੱਥ ਧੀ ਭੈਣ ਨੂੰ ਪਾਉਂਦਾ ਲਿਜਾ ਕੇ ਗਜਨੀ ਵਿੱਚ ਨਚਾਉਂਦਾ, ਇੱਜ਼ਤ ਟਕੇ ਟਕੇ ਨੂੰ ਵੇਚੇ, ਨਾ ਕੋਈ ਬਚਾਵੇ ਤੇ ਨਾ ਕੋਈ ਦੇਖੇ, ਜਦੋਂ ਛਡਾ ਕੇ ਉਹਨਾਂ ਨੂੰ ਯੋਧੇ ਵਾਪਸ ਘਰਾਂ ਚ ਛੱਡਦੇ ਸੀ ਉਸ ਟਾਈਮ ਤੇ ਸਰਦਾਰਾਂ ਦੇ 12 ਵੱਜਦੇ ਸੀ। ਤੇ ਜਾਂ ਫਿਰ ਜਦੋਂ ਕੋਈ ਅੱਤ ਮਚਾਉਂਦਾ ਸੀ ਕਹਿੰਦੇ ਜਦੋਂ ਬੰਦਾ ਬਣ ਗਿਆ ਡੰਗਰ ਬਣ ਕੇ ਆ ਗਿਆ ਮੱਸਾ ਰੰਗੜ ਤੇ ਗੰਦ ਲੱਗਾ ਪੌਣ ਪਤੰਦਰ ਕਹਿੰਦਾ ਢਹਿ ਦੂੰਗਾ ਹਰਿਮੰਦਰ, ਤੇ ਫਿਰ ਵੱਢ ਮੱਸੇ ਦਾ ਸਿਰ ਤੇ ਸਿੰਘ ਜਕਾਰੇ ਛੱਡਦੇ ਸੀ ਉਹਨਾਂ ਟਾਈਮਾਂ ਤੇ ਸਰਦਾਰਾਂ ਦੇ 12 ਵੱਜਦੇ ਸੀ। ਤੇ ਅੱਜ ਕੱਲ ਜਿਹੜੇ ਫਾਬੜਦਾਨੀਆਂ ਜਿਹੀਆਂ ਤੁਰੀਆਂ ਫਿਰਦੀਆਂ ਹਨਾ ਉਹਨਾਂ ਦਾ ਪਤਾ ਨੀ ਕੀ ਹੈ, ਉਹ ਹੈ ਵੀ ਉਹ ਗੱਲ ਸੀਗੀ ਵੀ ਤੂੰ ਪੁਰਾਣੀ ਸਾਬਣਦਾਨੀ ਨਾ ਤੂੰ ਬੰਦਾ ਤੇ ਨਾ ਜਨਾਨੀ, ਜਿਹੜਾ ਪੜ੍ਹ ਕੇ ਦੇਖ ਇਤਿਹਾਸ ਤੈਨੂੰ ਹੋ ਜੂਗਾ ਵਿਸ਼ਵਾਸ, ਕਿੰਨੀ ਵਾਰੀ ਆਏ ਪਠਾਨ ਲੁੱਟਿਆ ਭਾਰਤ ਦੇਸ਼ ਮਹਾਨ, ਮਹਾਨ ਦੇਸ਼ ਨੂੰ ਕਿੰਨੀ ਵਾਰ ਲੁੱਟ ਕੇ ਲੈ ਗਿਆ, ਕਿੰਨੀ ਵਾਰੀ ਆਏ ਪਠਾਨ ਤੇ ਲੁੱਟਿਆ ਭਾਰਤ ਦੇਸ਼ ਮਹਾਨ, ਤੇਰੇ ਵਰਗੇ ਡਰ ਕੇ ਭੱਜਦੇ ਰਹੇ ਤੇ ਗਾਂ ਵੀ ਭੱਜਣਗੇ, ਉਹ 12 ਸਾਡੇ ਵੱਜਦੇ ਰਹੇ ਤੇ ਗਾਂ ਵੀ ਭੱਜਣਗੇ, ਜੇ ਲੋੜ ਪਈ ਤੇ 12 ਸਾਡੇ ਗਾਂ ਵੀ ਭੱਜਣਗੇ। ਬਹੁਤ ਵਧੀਆ, ਬਹੁਤ ਮਿਹਰਬਾਨੀ ਦੇ ਅੰਦਰ ਤੁਹਾਡਾ, ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਜੀ। ਨਾਲ ਦੀ ਨਾਲ ਸਾਡੇ ਦਰਸ਼ਕ ਜਿਹੜੇ ਦਵਿੰਦਰ ਹੋਠੀ ਨੂੰ ਸੁਣ ਰਹੇ ਸੀਗੇ ਔਰ ਕਵਿਤਾ ਜਿਹੜੀ ਇਹਨਾਂ ਦੀ ਆਪਾਂ ਸੁਣੀ ਹੈ, ਚੰਗੀ ਲੱਗੀ ਹੋਣੀ ਤੁਹਾਨੂੰ ਵੀ। ਬ੍ਰੇਕ ਇੱਕ ਲੈਂਦੇ, ਬ੍ਰੇਕ ਤੋਂ ਬਾਅਦ ਫਿਰ ਕਾਲਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ ਫਟਾਫਟ, ਅਤੇ ਨਾਲ ਦੀ ਨਾਲ ਕਾਲਾਂ ਜਿਹੜੀਆਂ ਫਿਰ ਉਹ ਆਪਾਂ ਵਿਸ਼ਾ ਇਹੀ ਰੱਖਾਂਗੇ ਜੀ, ਅਗਨੀਪਥ ਅਤੇ ਅਗਨੀਵੀਰ ਦੇ ਕੀ ਨੁਕਸਾਨ ਨੇ, ਕਿਉਂ ਲੋਕ ਇੰਨੇ ਦੰਗੇ ਕਰ ਰਹੇ ਨੇ, ਅਤੇ ਕਿਉਂ ਕਈ ਸਾ ਜਿਵੇਂ ਕਿ ਦਵਿੰਦਰ ਨੇ ਗੱਲ ਕੀਤੀ ਆ ਕਈ ਸ਼ੱਕ ਸ਼ੁਭਾ ਵੀ ਵਿੱਚ ਆਉਂਦੇ ਨੇ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਇਹ ਗੱਲ ਕਰਾਂਗੇ, ਦੇਖਦੇ ਰਹੋ ਜਸ ਪੰਜਾਬ।